ਕਪੂਰਥਲਾ 'ਚ ਆਪਸੀ ਪਾਰਟੀ ਫੁੱਟ ਦੇ ਚੱਲਦਿਆਂ ਹਜੇ ਪਿਛਲੇ ਦਿਨੀ ਪੰਜਾਬ ਸਤਰੀ ਸ਼ਿਵ ਸੈਨਾ ਨੇਤਾ ਅਤੇ ਉਹਨਾਂ ਦੇ ਬੇਟੇ ਅਤੇ ਵਰਕਰ ਦੇ ਰਾਜਨੀਤਿਕ ਸ਼ੜਯੰਤਰ ਦੇ ਤਹਿਤ ਧਾਰਾ 306(34) IPC ਇੰਡੀਅਨ ਪੈਨਲ ਕੋਡ 1860 ਦੇ ਤਹਿਤ ਬਿਨਾਂ ਕੋਈ ਜਾਂਚ ਦੇ ਮਾਮਲੇ ਦਰਜ ਹੋਣ ਨੂੰ ਲੈ ਕੇ ਪ੍ਰਦੇਸ਼ ਸਤਰੀ ਸ਼ਿਵ ਸੈਨਿਕ ਅਹੁਦੇ ਵੱਲੋਂ ਪ੍ਰੈਸ ਕਾਨਫਰੰਸ ਕਰ ਪੁਲਿਸ ਨਿਸ਼ਪਕਸ਼ ਜਾਂਚ ਦੀ ਮੰਗ ਕੀਤੀ ਗਈ ਸੀ ਅਤੇ ਹੁਣ ਜ਼ਿਲ੍ਹਾ ਕਪੂਰਥਲਾ 'ਚ ਕਾਂਗਰਸੀ ਆਪਸੀ ਫੁੱਟ ਦੇ ਚੱਲਦਿਆਂ ਕਾਂਗਰਸੀ ਰਾਜਨੀਤਿਕ ਸ਼ੜਯੰਤਰ ਦੇ ਤਹਿਤ ਆਪਣੇ ਹੀ ਜ਼ਿਲ੍ਹਾ ਯੂਥ ਕਾਂਗਰਸੀ ਦੇ ਦਾਅਵੇਦਾਰ ਨੇਤਾ 'ਤੇ ਹੀ ਦਹੇਜ ਮੰਗਣ ਨੂੰ ਲੈ ਕੇ ਥਾਣਾ ਸਿਟੀ ਕਪੂਰਥਲਾ 'ਚ ਮਾਮਲਾ ਦਰਜ ਹੋਇਆ ਹੈ ਜਿਸ ਨੂੰ ਲੈ ਕੇ ਸੀਨੀਅਰ ਯੂਥ ਨੇਤਾ ਕਾਂਗਰਸ ਅਵੀ ਰਾਜਪੂਤ ਦੇ ਮਾਤਾ ਪਿਤਾ ਨੇ ਵੀ ਪ੍ਰੈਸ ਕਾਨਫਰੰਸ ਦਾ ਆਯੋਜਨ ਕਰ ਪੁਲਿਸ ਨਿਸ਼ਪਕਸ਼ ਜਾਂਚ ਦੀ ਮੰਗ ਕੀਤੀ ਹੈ। ਅਸੀਂ ਇਹ ਪ੍ਰੈਸ ਕਾਨਫਰੰਸ ਇਸ ਲਈ ਕਰਾ ਰਹੇ ਹਾਂ ਕਿਉਂਕਿ ਜਿਹੜੇ ਪਿੱਛੋਂ ਸਾਡੇ ਬੱਚੇ 'ਤੇ ਝੂਠਾ ਪਰਚਾ ਹੋਇਆ ਉਹਦੇ ਵਿੱਚ ਇਹ ਸਭ ਜਿਹੜੇ ਲਗਾਏ ਗਏ ਇਲਜ਼ਾਮ ਹੈ ਇਹ ਬੇਬੁਨਿਆਦ ਹੈ, ਇਹਦੇ ਵਿੱਚ ਕੋਈ ਸੱਚਾਈ ਨਹੀਂ। ਇਹ ਕੁੜੀ ਸਾਡੇ ਘਰੋਂ 3 ਵਾਰੀ ਅੱਗੇ ਭੱਜ ਕੇ ਜਾ ਚੁੱਕੀ ਹੈ, ਇਹਨਾਂ ਨੇ ਲਵ ਮੈਰਿਜ ਕਰਵਾਈ ਸੀ ਉਹ ਸਾਡੀ ਮਰਜ਼ੀ ਦੇ ਬਿਲਕੁਲ ਬਰਖਿਲਾਫ ਸੀ। ਠੀਕ ਹੈ, ਫਿਰ ਵੀ ਅਸੀਂ ਇਹ ਸਾਡੇ ਘਰ 9 ਸਾਲ ਰਹੀ ਹੈ, ਇਹਦਾ ਭਰਾ ਨੇ ਸਾਡੇ 2 ਵਾਰੀ ਹਮਲੇ ਵੀ ਕਰਵਾਏ ਸਾਡੇ ਬੱਚੇ 'ਤੇ। ਚਲੋ ਅਸੀਂ ਉਹਦੇ ਵਿੱਚੋਂ ਵੀ ਪੁਲਿਸ ਨੇ ਸਾਡੀ ਕੋਈ ਸੁਣੀ ਨਹੀਂ, ਨਾ ਸਾਡੀ ਕੋਈ ਫਰਿਆਦ ਸੁਣੀ ਗਈ। ਇਹ ਹੁਣ ਇਹਨਾਂ ਨੇ ਸਾਡੇ 'ਤੇ ਐਲੀਗੇਸ਼ਨ ਲਗਾਇਆ ਕਿ ਇਹਨੂੰ ਅਸੀਂ ਘਰੋਂ ਬਾਹਰ ਕੱਢਿਆ ਗਿਆ, ਇਹ ਘਰੋਂ ਸਾਡੇ ਬਾਹਰ ਨਹੀਂ ਗਈ, ਇਹਦੇ ਭਰਾ ਆਣ ਕੇ ਸਾਡਾ ਸਾਰਾ ਸਮਾਨ ਲੈ ਕੇ ਘਰੋਂ ਚਲੇ ਗਏ। ਸਾਡੀ ਮਰਜ਼ੀ ਦੇ ਨਾਲ ਗਈ ਹੈ ਘਰੋਂ, ਸਾਨੂੰ ਕਹਿ ਦਈਏ ਕਿ ਮੈਂ ਉੱਧਰ ਜਾ ਰਹੀ ਹਾਂ, ਮੈਂ ਥੋੜ੍ਹੇ ਦਿਨਾਂ ਬਾਅਦ ਆ ਜਾਵਾਂਗੀ। ਮੁੜ ਕੇ ਆਈ ਨਹੀਂ, ਅਸੀਂ ਕਾਫੀ ਵਾਰੀ ਲੈਣ ਵਾਸਤੇ ਵੀ ਗਏ ਹਾਂ, ਫਿਰ ਇਹਨਾਂ ਸਾਡੇ 'ਤੇ ਪਰਚਾ ਦੇ ਤਾ ਜਿਹਦੇ ਵਿੱਚ ਦੱਸਿਆ ਗਿਆ ਕਿ ਅਭੀ ਮੇਰੇ ਕੋਲ ਦਾਜ ਨਹੀਂ ਹੁੰਦਾ, ਬਿਲਕੁਲ ਨਹੀਂ। ਇਹ ਅਸੀਂ ਇਹਨਾਂ ਕੋਲ 3 ਕੱਪੜਿਆਂ ਨਾਲ ਸਾਡੇ ਘਰ ਆਈ, ਅਸੀਂ ਫਿਰ ਵੀ ਇਹਨੂੰ ਅਪਣਾਇਆ, ਸਭ ਕੁਛ ਬਿਲਕੁਲ ਠੀਕ ਠਾਕ ਚੱਲ ਰਿਹਾ ਸੀ। ਇੱਕ ਰਾਜਨੀਤਿਕ ਦਬਾਅ 'ਤੇ ਆ ਕੇ ਇਹਨਾਂ ਨੇ ਸਾਡੇ ਬੱਚੇ 'ਤੇ ਝੂਠਾ ਪਰਚਾ ਕਰਾਇਆ, ਜਿਹਦੇ ਵਿੱਚ ਸਾਡੇ ਕੋਲ ਸਾਰੇ ਸਬੂਤ ਹੈਗੇ ਆ ਕਿ ਇਹ ਕਿਸ ਤਰ੍ਹਾਂ ਸਾਡਾ ਸਮਾਨ ਸਾਰਾ ਲੈ ਕੇ ਭੱਜੇ ਆ, ਅਸੀਂ ਉਹਦੇ ਵਿੱਚ ਕੋਈ ਵੀ ਕਾਰਵਾਈ ਨਹੀਂ ਕਰਾਈ। ਫਿਰ ਵੀ ਕਪੂਰਥਲਾ ਤੋਂ ਨਰੇਸ਼ ਦੇ ਨਾਲ ਸਾਜਨ ਖੋਸਲਾ ਦੀ ਰਿਪੋਰਟ, ਚੈਨਲ 2।